तो और अच्छा होगा। हेलो। नमस्ते हेलो, जी। सत श्री अकाल सर। कहाँ से बोल रही हैं आप? लुधियाना से। लुधियाना में कहाँ से बोल रही हैं? जमालपुर साइड से सर। अच्छा अच्छा, मेरी तो पड़ोसी है आप मेरी फिर हैं? जी जी। मेरा भी वहीं घर है, चंडीगढ़ 32 सेक्टर में ना, चंडीगढ़ रोड पे था कभी, मतलब अब नहीं है। ओ तो हाँ बताइए। जी। जमालपुर से एक और भी थे जो लाइव आए थे, जिनका पिगमेंटेशन ठीक हो गया था। एक भाई साहब थे, मैंने उनका वीडियो भी डाला था, जमालपुर से ही थे वो। उनका बहुत अच्छा पिगमेंटेशन ठीक हुआ, काफी चेहरा भरा हुआ था। डाइट से 2-3 लोग हैं वैसे जमालपुर से। तो हाँ चलिए आप अपनी कहानी बताइए, आपकी क्या स्टोरी है? क्या ना, पिगमेंटेशन बहुत ज्यादा क्ਲੀਅਰ ਹੋ ਗਿਆ। ਮਤਲਬ ਪਹਿਲਾਂ ਜਦੋਂ ਮੈਂ ਤੁਹਾਡੇ ਨਾਲ ਸਾਲ ਪਹਿਲਾਂ ਗੱਲ ਕੀਤੀ ਸੀਗੀ ਤੇ ਉਦੋਂ हाँ ਮੇਰੀ जी। ਬਹੁਤ ਜ਼ਿਆਦਾ ਬਲੈਕ ਸੀਗੀ, ਮਤਲਬ ਡਾਰਕ हम्म, ਪੈਚ ਹੋਏ ਸੀਗੇ ਇਸ ਸਾਈਡ जी। ਵੀ ਤੇ हम्म। ਨੋਜ਼ ਵੀ ਸੀਗੀ। ਬਟ ਹੁਣ ਸਰ ਮੇਰਾ ਬਹੁਤ ਜ਼ਿਆਦਾ ਫਰਕ ਪੈ ਗਿਆ ਜਿਵੇਂ आपका स्किन का टेक्सचर अच्छा लग रहा है, ग्लो दिख रहा है, मुझे पता लग रहा है कि हाँ थोड़ी बहुत डाइट ले रही हैं आप। ਹਾਂਜੀ ਹਾਂਜੀ ਸਰ। ਬਟ ਹੁਣ ਮੇਰੀ ਫਿਜ਼ੀਕਲ ਐਕਟੀਵਿਟੀ ਘਟ ਗਈ ਹੈ ਥੋੜੀ ਜੀ। ਤੇ अच्छा ਬਾਕੀ ਸਰ ਡਾਈਟ ਮੇਰੀ ਬਹੁਤ ਵਧੀਆ। ਮੈਂ ਤੁਹਾਡਾ ਥੈਂਕ ਯੂ ਹੀ करना ਚਾਹੁੰਦੀ ਹਾਂ। ਮੈਂ ਫੋਨ ਕੀਤਾ, ਮਤਲਬ ਕਾਲ ਕੀਤੀ ਹੈ ਕਿ ਚਲੋ। अच्छा अच्छा, कि ये कितने सालों से था आपको? ਸਰ ਮੇਰਾ ਇਹ 3 ਸਾਲ ਦਾ ਸੀਗਾ। अच्छा, तो जो लोग देख रहे हैं बताओ आप उनको, आपने क्या क्या चीजें फॉलो करी हैं जिससे ये ठीक हो गया? जो लोग पूछते हैं कि नहीं जाता जी, नहीं ठीक होता पिगमेंटेशन, तो आप बता दो उनको जरा। क्या ਹਾਂਜੀ क्या कैसे कैसे डाइट ली आपने, क्या क्या चेंजेस करे? ਸਰ ਪਹਿਲਾਂ ਤਾਂ ਮੈਂ ਇਹ ਦੱਸਦੀ ਹਾਂ, ਮੈਂ ਜਿੰਨੇ ਵੀ ਸੀ ਮਤਲਬ ਅੱਜ ਕੱਲ ਜੋ ਵੀ ਚੱਲਦਾ ਮਾਈਕਰੋ, ਮਤਲਬ ਜੋ ਵੀ ਚੱਲ ਰਿਹਾ ਮਾਈਕਰੋ ਨੀਡਲਿੰਗ ਪੀਆਰਪੀ ਸਭ ਕੁਝ ਲੈ ਲਿਆ। ਐਂਡ ਤੇ ਸਿਰਫ ਇੱਕ ਡਾਈਟ ਬਚੀ ਸੀਗੀ। ਤੇ ਕਿਉਂਕਿ ਮੇਰਾ ਚਿਹਰਾ ਬਹੁਤ ਜ਼ਿਆਦਾ, ਜੇ ਮੈਂ ਤੁਹਾਨੂੰ ਆਪਣੀਆਂ ਪਿਕਸ ਪਹਿਲਾਂ ਨਹੀਂ ਦਿਖਾਵਾਂ ਤਾਂ ਬਹੁਤ ਜ਼ਿਆਦਾ ਚੀਜ਼ਾਂ ਡਾਰਕ ਮਤਲਬ ਹੋ ਗਈਆਂ ਸੀਗੀਆਂ। ਤੇ ਜਦੋਂ ਤੋਂ ਮੈਂ ਡਾਈਟ ਲੈਣੀ ਸ਼ੁਰੂ ਕੀਤੀ ਜਦ ਤੋਂ ਹੀ ਨਾ ਮੇਰਾ ਸਕਿਨ ਦਾ ਗਲੋ ਵੀ ਆ। ਤੇ ਹੁਣ ਸਾਰੇ ਪੁੱਛਦੇ ਨੇ, ਮਤਲਬ ਕਹਿੰਦੇ ਨੇ ਕਿ ਹਾਂ ਵਾਕਈ ਫਰਕ ਪਿਆ ਵਾ। ਤੇ ਸਰ ਡਾਈਟ ਦਾ ਜਿਵੇਂ ਮਾਰਨਿੰਗ ਮੈਂ ਗ੍ਰੀਨ ਟੀ ਲੈਣੀ ਆ। ਤੇ ਗ੍ਰੀਨ ਟੀ ਤੋਂ ਬਾਅਦ ਫਿਰ ਮੈਂ ਵਾਕ ਕਰ ਲੈਣੀ ਆ ਘੰਟਾ। ਤੇ ਵਾਕ ਕਰਨ ਤੋਂ ਬਾਅਦ ਜਿਵੇਂ ਸਰ ਫਿਰ ਮੈਂ ਥੋੜੀ ਚਾਹ ਲੈ ਲੈਣੀ ਆ, ਮਤਲਬ ਘੰਟੇ ਕੁ ਬਾਅਦ ਵਾਕ ਤੋਂ ਬਾਅਦ। ਤੇ ਫਿਰ ਸਰ ਚਾਹ ਤੋਂ ਬਾਅਦ ਜਿਵੇਂ ਥੋੜਾ ਗੈਪ ਪੈ ਕੇ ਜਿਵੇਂ ਸਮੂਦੀ ਵਗੈਰਾ ਬਣਾ ਲਈ ਬਨਾਨਾ ਦੀ, ਜਾਂ ਫਿਰ ਵਿੱਚ ਕੁਝ ਹੋਰ ਐਡਸ ਕਰ ਲਏ ਫਰੂਟਸ ਵਗੈਰਾ, ਐਪਲ ਵਗੈਰਾ ਪਾ ਕੇ ਸਮੂਦੀ ਪੀ ਲਈ। ਤੇ ਫਿਰ ਸਰ ਮੈਂ 11 ਥੋੜ੍ਹਾ ਪੇਟ ਨੂੰ ਖਾਲੀ ਰੱਖਦੀ ਹਾਂ। ਫਿਰ ਮੈਂ 12 ਕੁ ਵਜੇ ਸਰ ਜਿਵੇਂ 12:30 ਮੈਂ ਰਾਈਸ ਵਗੈਰਾ ਲੈ ਲੈਣੀ ਆ, ਜਾਂ ਫਿਰ ਕਰਡ। ਕਰਡ ਦੀ ਪੂਰੀ ਕੌਲੀ ਭਰ ਕੇ ਪਿੰਡਾਂ ਦੇ ਵਿੱਚ ਸਰ ਤੁਹਾਨੂੰ ਪਤਾ ਵਾ। ਤੇ ਕਰਡ हाँ जी। ਬਾਅਦ ਮੈਂ ਵਧੀਆ अच्छा। ਤੇ ਸਰ ਫਿਰ ਮੈਂ ਵਿੱਚ ਮਤਲਬ ਦੁਪਹਿਰੇ ਮੈਂ ਸੀਡਸ ਵਗੈਰਾ ਲੈ ਲੈਣੀ ਆ, ਜਿਵੇਂ ਆਲਮੰਡ ਉਹ ਮੈਂ ਸੋਕ ਕਰਕੇ ਰੱਖੇ ਹੁੰਦੇ ਨੇ। ਤੇ ਸੀਡਸ ਸਾਰੇ ਚੀਆ ਸੀਡਸ ਹੋ ਗਏ, ਫਲੈਕਸ ਸੀਡਸ ਹੋ ਗਏ, ਆਲਮੰਡ ਵਗੈਰਾ ਸਾਰੇ ਕੁਝ ਲੈਣੀ ਆ। ਤੇ ਸਰ ਫਿਰ ਮੈਂ ਈਵਨਿੰਗ ਸੌਰੀ 4 ਵਜੇ ਮੈਂ ਚਾਹ ਲੈਣੀ ਆ ਥੋੜੀ। ਤੇ ਈਵਨਿੰਗ ਸਰ ਫਿਰ ਮੈਂ ਵਾਕ ਕਰਦੀ ਆ ਘੰਟਾ। ਐਂਡ ਸਰ ਬਸ ਰਾਤ ਨੂੰ ਮੈਂ ਮਿਲਕ ਲੈਣੀ ਆ ਥੋੜ੍ਹਾ। ਤੇ ਵਿਟਾਮਿਨ ਵੀ ਲੈਣੀ ਆ। ਤੁਸੀਂ ਮੈਨੂੰ ਓਮੇਗਾ 3 ਦਾ ਦੱਸਿਆ ਸੀਗਾ, ਉਦੋਂ ਨਿਵੇਦਾ ਦਾ ਸੀਗਾ, ਮੈਂ ਉਹੀ ਕੰਟੀਨਿਊ ਮਤਲਬ ਲੈ ਰਹੀ ਆ, ਮੈਂ ਚੇਂਜ ਨਹੀਂ ਕੀਤਾ ਸਰ। ਇੱਕ ਤੁਸੀਂ ਸਰ ਮੈਨੂੰ ਕੋਲੇਜਨ ਵੀ ਦੱਸਿਆ ਸੀਗਾ। ਤੇ ਬਟ ਹੁਣ ਮੈਂ ਕੋਲੇਜਨ ਕੇ ਦਾ ਲੈ ਰਹੀ ਆ, ਆਪਣੇ ਡਬਲਿਊ ਦਾ, ਸੌਰੀ ਵੈਲਬਿੰਗ ਦਾ। ਬਟ ਸਰ ਪਹਿਲਾਂ ਜਿਹੜਾ ਤੁਸੀਂ ਮੈਨੂੰ ਦੱਸਿਆ ਸੀਗਾ ਉਹ ਪਲਿਕਸ ਦਾ ਸੀਗਾ ਕੁਝ। ਤੇ ਉਹ ਮੈਂ ਸਰ ਲਿਆ, ਬਸ ਹੁਣ ਮੈਂ ਕੋਲੇਜਨ ਛੱਡਤਾ, ਹੁਣ ਮੈਂ ਕੁਝ ਨਹੀਂ ਲੈ ਰਹੀ। ਤੇ ਹੁਣ ਸਿਰਫ ਮੈਂ ਵਿਟਾਮਿਨ ਲੈ ਰਹੀ ਆ। ਤੇ ਮੇਰੇ ਸਰ ਆਇਰਨ ਦੀ ਡੈਫੀਸ਼ੀਐਂਸੀ ਘਟ ਗਈ ਸੀਗੀ, ਬਟ ਹੁਣ ਉਹ ਠੀਕ ਆ बिल्कुल। बात देखो, आप बड़े अच्छे से ड्राई फ्रूट्स ले रहे हो, सीड्स ले रहे हो, फ्रूट सैलेड्स ले रहे हो, स्मूदी भी ले रहे हो ना, फिजिकल एक्टिविटी भी अच्छे। देखो ऐसे ही जाता है, लोग ना अक्सर पूछते हैं हम क्या करें क्या करें क्या करें, वो इसी बहाने में रह जाते हैं, वो कुछ शुरुआत ही नहीं कर पाते। देखो इसका ना कोई इलाज है नहीं मार्केट में, आपको बताऊं, कोई क्रीम नहीं आती, कोई मेडिसिन नहीं आती, कोई पीलिंग से ठीक नहीं होगा, ना ही ये आपके लेजर से ठीक होगा। ਬਹੁਤ ਮਤਲਬ ਮੈਂ ਮਨੀ ਵੇਸਟ ਕੀਤੀ ਆ। 3 ਲੱਖ 2 ਲੱਖ ਮਤਲਬ ਜੋ ਜੋ ਕਰਦਾ ਸੀਗਾ, ਮਤਲਬ ਸਭ ਕਰਵਾ ਕੇ ਦੇਖ ਲਈ। ਇਹ ਨਹੀਂ ਮੈਂ ਕਹਿ ਸਕਦੀ ਕਿ ਮੈਂ ਆਪਣੀ ਸਕਿਨ ਤੇ ਕੁਝ ਕਰਵਾਇਆ ਨਹੀਂ, ਬਟ ਚਲੋ ਸਕਿਨ ਇੰਨੀ ਧਾਕੜ ਸੀ ਕਿ ਚੱਲ ਗਈ। ਤੁਹਾਡੀ ਪੰਜਾਬੀ ਬਹੁਤ ਸੋਹਣੀ ਹੈ। ਆਕੜ। ਨਹੀਂ ਸਰ, ਇਹਦਾ ਬੁਰਾ ਜਾਂਦਾ। ਚਲੋ, ਮੈਨੂੰ ਬਹੁਤ ਖੁਸ਼ੀ ਹੈ ਜਾਣ ਕੇ, ਬਸ ਏਦਾਂ ਹੀ ਤੁਸੀਂ ਖੁਸ਼ ਰਹੋ। ਤੇ ਹਾਂ ਜੇ ਕਿਸੇ ਨੂੰ ਤੁਸੀਂ ਦੇਖੋ ਕਿ ਹਾਂ ਕਿਸੇ ਨੂੰ ਪਿਗਮੈਂਟੇਸ਼ਨ, ਉਹਨੂੰ ਦੱਸੋ ਕਿ ਤੁਸੀਂ ਕੀ ਕੀਤਾ, ਤਾਂ ਕਿ ਕਹਿੰਦੇ ਨਾ ਕਰ ਭਲਾ ਤਾਂ ਹੋ ਭਲਾ।
ਹਾਂਜੀ ਤੇ ਸਰ ਡਾਰਕ ਸਰਕਲ ਵੀ ਜਿਵੇਂ ਥੋੜੇ ਪਹਿਲਾਂ ਹੋ ਗਏ ਬਟ ਹੁਣ ਸਭ ਕੁਝ ਸਭ ਕਲੀਅਰ ਆ ਆਲ ਓਵਰ ਮਤਲਬ ਜਿਹਨੂੰ ਆਪਾਂ ਕਹਿੰਦੇ ਆ ਕਿ ਇਹ ਸਿਰਫ ਬੇਸਿਕਲੀ ਤੁਹਾਡੀ ਡਾਈਟ ਦਾ ਕਮਾਲ ਤੇ ਬਸ ਦੇਖੋ ਤੁਸੀਂ ਆਪਣੀ ਲਾਈਫ ਸਟਾਈਲ ਨੂੰ ਇੰਪਰੂਵ ਕੀਤਾ, ਤੁਹਾਡੀ ਹਾਂਜੀ ਪਿਗਮੈਂਟੇਸ਼ਨ ਚਲੀ। ਚਲੋ ਹਾਂਜੀ ਹੁਣ ਬਹੁਤ ਖੁਸ਼ੀ ਹੈ, ਇਦਾਂ ਹੀ ਖੁਸ਼ ਰਹੋ, ਇਦਾਂ ਹੀ ਆਪਣੀ ਲਾਈਫ ਸਟਾਈਲ ਨੂੰ ਇੰਪਰੂਵ ਕਰਦੇ ਰਹੋ। ਹੁਣ ਮੈਂ ਪੁੱਛਣਾ ਸੀ ਕਿ ਜਿਵੇਂ ਮੈਂ ਓਮੇਗਾ 3 ਉਹ ਕੰਟੀਨਿਊ ਕਰਦੀ ਰਵਾਂ ਜਾਂ ਹੁਣ ਮੈਂ ਉਹ ਸਕਿਪ ਕਰ ਦਵਾਂ ਜਾਂ ਮੈਨੂੰ ਕੁਝ ਹੋਰ ਲੈਣ। ਦੇਖੋ ਜੇ ਤੁਹਾਡੀ ਡਾਈਟ ਅੱਛੀ ਹੈਗੀ ਹੈ ਨਾ, ਪਿਗਮੈਂਟੇਸ਼ਨ ਹੁਣ ਤੁਹਾਡਾ ਚਲਾ ਗਿਆ, ਜੇ ਤੁਹਾਡੀ ਡਾਈਟ ਅੱਛੀ ਹੈ ਫਿਰ ਤਾਂ ਤੁਸੀਂ ਸਪਲੀਮੈਂਟ ਲੈਣ ਦੀ ਲੋੜ ਨਹੀਂ ਹੈਗੀ। ਜੇ ਡਾਈਟ ਤੁਹਾਡੀ ਅੱਛੀ ਹੈ, ਠੀਕ ਹੈ, ਫਿਰ ਸਪਲੀਮੈਂਟ ਲੈਣ ਦੀ ਲੋੜ, ਬਸ ਡਾਈਟ ਨੂੰ ਮੇਨਟੇਨ ਰੱਖੋ ਆਪਣੀ, ਇੰਜੋਏ ਕਰਨਾ ਹੈ ਜੋ ਵੀ ਖਾਣਾ ਹੈ ਨਾ, ਠੀਕ ਹੈ। ਚਲੋ ਠੀਕ ਹੈ। क्या करे मेन ये है कि ਤੁਸੀਂ ਜ਼ਿਆਦਾ ਖੁਸ਼ ਰਹੇਂਗੇ ਹੋ ਤੇ ਮੈਡੀਟੇਸ਼ਨ ਯੋਗਾ ਸਭ ਮਤਲਬ ਕਰਦੇ ਗੁੱਡ ਕੁਝ ਛੱਡਿਆ ਨਹੀਂ ਤੁਸੀਂ, ਸਭ ਕੁਝ ਕਰਤਾ। ਸਕਿਨ ਦੇ ਪਿੱਛੇ ਤਾਂ ਕੁਝ ਨਹੀਂ ਛੱਡਿਆ ਮੈਂ ਬਟ ਐਂਡ ਤੇ ਸਰ ਕੰਮ ਆਈ ਹੈ ਤੁਹਾਡੀ ਡਾਈਟ। ਚਲੋ ਜੀ ਬਹੁਤ ਬਹੁਤ ਸ਼ੁਕਰੀਆ, ਥੈਂਕ ਯੂ ਸੋ ਮਚ, ਆਪਣਾ ਖਿਆਲ ਰੱਖੋ ਜੀ ਤੁਸੀਂ। ਥੈਂਕ ਯੂ ਸਰ, ਜੇ ਤੁਸੀਂ ਲੁਧਿਆਣੇ ਆਏ ਤਾਂ प्लीज ਤੁਸੀਂ ਜ਼ਰੂਰ ਦੱਸਿਓ। ਚਲੋ ਰੀਤ ਜੀ ਮੈਂ ਸਟੋਰੀ ਪਾ ਦਾਂਗਾ तो मुझे मैसेज करियो। ठीक थैंक यू। ओके थैंक यू। ये थी रीत जी जो लुधियाना से हैं और आई एम वेरी वेरी हैप्पी। इन्होंने कोई ऐसी चीज नहीं छोड़ी जो मैंने बताई थी, हर चीज इन्होंने ट्राई की। जरूर